नमस्कार दोस्तों, आज दे एपिसोड च तुहाडा बहुत बहुत स्वागत है। अज गर्मी का सीजन शुरू हो चुका है, इसलिए मैं तुहाडे नाल कुछ एक जूड़े बनाना तुहाडे नाल शेयर कर रही हूँ, क्योंकि गर्मी दे विच वाल मैनू तो बहुत तंग करते हैं, आई होप तुहानू भी तंग करते होंगे। तो अपन कोशिश यह होंगी कि वालों आप उच्चा करके रखिए। तो अज मैं तुहाडे नाल कुछ एक जुड़े शेयर कर रही हाँ, हो सकता है तुहानू वो जुड़े आते हो सकता है कि उन्होंने कुछ उन्होंने तुहानू नवा मिले। जो भी हो मेरे नाल जरूर आपदे व्यू एडवाइस शेयर करिया जी कि तुहानू कुछ नवा मिलिया या नहीं मिलिया। अगर अच्छा लगे तो भी तुसी मैनू जरूर दस्या जे, अगर तुहानू ना अच्छा लगे तो भी मैनू दस्या जे, तां कि मैं आने वाली वीडियोज दे विच कुछ अलग कर सका। ठीक है दोस्तों, चलो शुरू करिए हुण आपां जुड़े बनाने। तो आपां अज जिहड़ा जुड़ा करन लगे हाँ, ओ सिंपल, सब तो सिंपल जुड़ा है, जो कि गर्मियां विच साडे इलाके विच तो बहुत ट्रेंडी च है। इस लिए आपां की करना है, देखो सारे वालां नूं आपां इस तरीके नाल कॉम करते हुए उपर लै जावांगे, काफी उच्ची लै जावांगे हमें। हम आप करना है, देखो इस तरीके वाला थोड़ा घुमा देवे इस तरीके। हम की करना है, इतने हाथ रख के इस तरीके एवे इस तरीके बालन इतने इस तरीके दबा के आगे को क्लचर है, आ क्लचर के ना इस तरीके कर देंगे। ये जेड़ा जुड़ा है ये पूरा दिन चलता है, तो आ कुछ इस तरीके बनता है। तो इस देखो गर्दन ते या कितने भी बिल्कुल भी वाल नहीं आते, सिंपल ईजी सौखा। हम इस तरीके मैं दूसरा जुड़ा कर रही हाँ, जो कि आम तौर पर गर्मियों में आप करने हाँ, वह किस तरीके आओ देखिए। जो मैं दूसरे तरीके का जुड़ा कर रही हाँ, वह मेरी बैक आएगी। हो सकता है तुम मेरी वॉल्यूम अच्छी तरीके ना सुनाई दे, लेकिन तुम मेरे हाथों देखते हुए ही उस जुड़े को फॉलो करे जी। ठीक है दोस्तों, मैं बोलूंगी नहीं सिर्फ मेरे हाथों के नाल ही तुम इस जुड़े को देख के फॉलो कर लिया जी। ठीक है दोस्तों, हो गया अपना दूसरी तरीके का जुड़ा, बिल्कुल सौखा इजी। गर्मियों में आ देखो ये भी बाल नहीं खाएंगे, बिल्कुल वधिया जुड़ा। ठीक है, हुण आपां बनाने हैं तीसरी तरीके का जुड़ा, उस लई मैं इन्हां वालां नूं खोलांगी नहीं, ऐसे देव तो ही तुहानूं तीसरी तरीके का जुड़ा भी दस दिंदी हां। आ देखो आ मैं क्लच इत्थों एवें कीता सी, हुण इत्थों आ जिहड़ी वाल है इन्हां नूं इस तरीके नाल उठाया, लेकिन अगर आप एक्सेसरी दे नाल यूज करांगे तो बहुत सोहना बनेगा। ठीक है दोस्तों, हाँ जी
ਹਾਂਜੀ ਗਾਇਸ, ਇਸ ਦੇ ਵਿੱਚ ਆਪਾਂ ਅਸੈਸਰੀਜ਼ ਨੂੰ ਵੀ ਕੋਈ ਇੱਕ ਦੋ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ। ਉਹ ਕਿਸ ਤਰ੍ਹਾਂ ਉਹ ਵੀ ਆਓ ਦੇਖੀਏ। ਚਾਹੀਏ ਤਾਂ ਫਰੰਚ ਬਣਾ ਸਕਦੇ ਹਾਂ ਸਾਈਡ ਵਾਲੀ ਸੈਂਟਰ ਚ ਪਾਰਟਿੰਗ ਕਰਕੇ ਇੱਥੋਂ ਇਸ ਤਰੀਕੇ ਨਾਲ, ਮਤਲਬ ਜੋ ਵੀ ਆਪਦੇ ਫੇਸ ਤੇ ਇਹ ਸੂਟ ਕਰੇ ਆਪਾਂ ਨੂੰ ਫੇਸ ਸਟਾਈਲ, ਆਪਾਂ ਉਸ ਦੇ ਨਾਲ ਇਸ ਜੂੜੇ ਨੂੰ ਬਣਾ ਸਕਦੇ ਹਾਂ। ਠੀਕ ਹੈ ਦੋਸਤੋ, ਹੁਣ ਅਗਲਾ ਜੂੜਾ ਆਪਾਂ ਬਣਾਉਂਦੇ ਹਾਂ, ਉਹ ਵੀ ਇਸ ਦੇ ਨਾਲ ਮਿਲਦਾ ਜੁਲਦਾ ਹੈ ਲੇਕਿਨ ਉਹਦਾ ਥੋੜਾ ਜਿਹਾ ਲੁੱਕ ਚੇਂਜ ਹੋ ਜਾਏਗਾ। ਉਹ ਕਿਵੇਂ ਹੈ ਉਹ ਦੇਖੀ। ਹੁਣ ਆਹ ਜੁੜਾ ਨੀ ਮੇਰੇ ਖੋਲਾਂਗੀ, ਐਸੇ ਜੁੜੇ ਦੇ ਨਾਲ ਵੀ ਦੋਸਤੋ। ਹੁਣ ਅਗਲਾ ਜਿਹੜਾ ਹੈ ਜੁੜਾ, ਉਹਦੇ ਵਿੱਚ ਆਪਾਂ ਕੀ ਕਰਨਾ ਹੈ ਕਿ ਆਪਾਂ ਆ ਮੈਂ ਲਿਆ ਹੈ ਸਿੰਪਲ ਬਨਾਨਾ ਕਲਿੱਪ। ਇਹ ਜਿਹੜਾ ਬਨਾਨਾ ਕਲਿੱਪ ਹੈ ਆਪਾਂ ਵਾਲਾਂ ਦੇ ਅਕੋਰਡਿੰਗ ਲੈ ਸਕਦੇ ਹਾਂ। ਮੇਰੇ ਵਾਲ ਜਿਵੇਂ ਕਿ ਪਤਲੇ ਔਰ ਹਲਕੇ, ਤੇ ਮੈਂ ਆ ਬਣਾ ਲਿਆ ਹੈ, ਤਾਂ ਇਸ ਨਾਲ ਆਪਾਂ ਬਨਾਨਾ ਫੋਨੀ ਕਰ ਲੈਂਦੇ ਹਾਂ। ਦੇਖੋ ਆਹ ਬਨਾਨਾ ਪਾਉਣੀ ਹੋ ਗਈ। ਹੁਣ ਇਸ ਤੋਂ ਬਾਅਦ ਆਪਾਂ ਕੀ ਕਹਿੰਦੇ ਕਿ ਆਪਦੇ ਇੱਥੋਂ ਵਾਲਾਂ ਨੂੰ ਪਕੜਾਂਗੇ, ਆਹ ਦੇਖੋ ਇੱਥੋਂ, ਤੇ ਥੋੜਾ ਜਿਹਾ ਅੱਗੇ ਲੂਜ਼ ਕਰ ਲਾਂਗੇ ਤਾਂ ਕਿ ਹਲਕਾ ਜਿਹਾ ਪਫ ਬਣ ਜਾਵੇ। ਠੀਕ ਹੈ ਦੋਸਤੋ, ਹੁਣ ਆਹ ਵਾਲਾਂ ਨੂੰ ਇਸ ਤਰੀਕੇ ਨਾਲ ਪਕੜ ਕੇ ਤੇ ਆਪਾਂ ਅੱਗੋਂ ਜੁੜਾ ਕੁਛ ਇਸ ਤਰੀਕੇ ਦਾ ਦਿਖੇਗਾ, ਕਿਉਂਕਿ ਇਹ ਮੈਂ ਵਾਲ ਥੋੜੇ ਜਿਹੇ ਅੱਗੇ ਕਰਕੇ ਹਲਕਾ ਪਫ ਬਣਾ ਲਿਆ ਸੀਗਾ। ਇਹ ਵੀ ਗਰਮੀ ਵਿੱਚ ਬਹੁਤ ਅੱਛਾ ਰਹਿੰਦਾ ਹੈ ਜੁੜਾ। ਤੇ ਹੁਣ ਇਸ ਤੋਂ ਬਾਅਦ ਮੈਂ ਬਣਾ ਰਹੀ ਹਾਂ ਇੱਕ ਹੋਰ ਜੁੜਾ। ਹੁਣ ਅਗਲਾ ਜੁੜਾ ਬਣਾ ਰਹੀ ਹਾਂ ਉਹ ਕੁਛ ਇਸ ਤਰੀਕੇ ਦਾ ਹੈ। ਪੂਰੀ ਹਾਈ ਪੋਨੀ ਬਣਾਵਾਂਗੀ ਤੇ ਇਸ ਲਈ ਮੈਂ ਯੂਜ ਕਰਾਂਗੀ ਆਂਵਲਾ ਬਣਾਉਣਾ ਕਲਿੱਪ। ਬਨਾਨਾ ਕਲਿੱਪ ਕਈ ਲੋਕ ਆਹ ਜਿਹੜਾ ਬਨਾਨਾ ਕਲਿੱਪ ਹੈ ਇਸ ਤਰੀਕੇ ਨਾਲ, ਇਸ ਤਰੀਕੇ ਨਾਲ, ਤੇ ਕਈ ਲੋਕ ਲਗਾਉਂਦੇ ਹੈ ਇਸ ਤਰੀਕੇ ਨਾਲ।
ਐਵੇਂ ਲੇਕਿਨ ਮੈਂ ਜਿਹੜਾ ਲਗਾਉਣਾ ਹੈ ਉਹ ਇਸ ਤਰੀਕੇ ਨਾਲ ਲਗਾਵਾਂਗੀ ਆ ਦੇਖੀ ਹੁਣ ਆਹ ਜਿਹੜੀ ਆਪਣੇ ਉੱਪਰੋਂ ਇਸ ਤਰੀਕੇ ਨਾਲ ਬਣ ਗਿਆ ਹੈ ਤਾਂ ਇਸ ਚੀਜ਼ ਨੂੰ ਆਪਾਂ ਕੀ ਕਰਨਾ ਹੈ ਆਹ ਇੱਕ ਟਿਕਟੋਕ ਪਿੰਨ ਲੈ ਰਹੀ ਹਾਂ ਮੈਂ ਜਿਸ ਨੂੰ ਕਿ ਆਹ ਇੱਥੋਂ ਇਸ ਤਰੀਕੇ ਨਾਲ ਲਗਾ ਲਾਂਗੀ ਅਤੇ ਆਹ ਹੁਣ ਕੁਛ ਪੌਨੀ ਮੇਰੀ ਬਣੇਗੀ ਇਸ ਤਰੀਕੇ ਨਾਲ ਹਾਂਜੀ ਆਹ ਮੇਰੀ ਪੌਨੀ ਬਣੇਗੀ ਇਸ ਤਰੀਕੇ ਨਾਲ ਇੱਕ ਇਹ ਪੌਨੀ ਅਗਰ ਆਪਾਂ ਪੂਰਾ ਦਿਨ ਵੀ ਰੱਖਣੀ ਹੈ ਨਾ ਤਾਂ ਹਿਲਦੀ ਨਹੀਂ ਆਉਂਦੀ ਜਾਂਦਾ ਤਾਂ ਐਵੇਂ ਤਾਂ ਐਵੇਂ ਰਹੇਗਾ ਵਾਲ ਦੀ ਦਿੱਕਤ ਕਿਉਂਕਿ ਆਹ ਮੈਂ ਕਲਿੱਪ ਬਣਾ ਲਈ ਇਸ ਦੇ ਨਾਲ ਟਿਕਟੋਕ ਪਿੰਨ ਦੇ ਨਾਲ ਟਿਕਟੋਕ ਪਿੰਨ ਅਗਰ ਨਾ ਲਗਾਈਏ ਨਾ ਤਾਂ ਉਹ ਵਾਲ ਅੱਧੇ ਪੌਨੀ ਚਾਹੁੰਦੇ ਆ ਅੱਧੇ ਵਿੱਚੋਂ ਨਿਕਲ ਜਾਂਦੇ ਕਈ ਲੋਕ ਉੱਪਰੋਂ ਲਗਾਉਂਦੇ ਆ ਤਾਂ ਉਹ ਥੱਲੋਂ ਵਾਲ ਨਿਕਲ ਜਾਂਦੇ ਇਸ ਦੇ ਵਿੱਚ ਵਾਲ ਨਿਕਲਣਗੇ ਨਹੀਂ ਪੂਰਾ ਦਿਨ ਹੀ ਪੌਨੀ ਆਪਣੀ ਗ੍ਰਿਪ 'ਚ ਰਹੇਗੀ ਅਤੇ ਹੁਣ ਚੂੜਾ ਇਸ ਦਾ ਬਣਾਉਣਾ ਹੈ ਤਾਂ ਉਹ ਹੀ ਸਿੰਪਲ ਚੂੜਾ ਅਗਲਾ ਜੁੜਾ ਬਣਾਉਣ ਤੋਂ ਪਹਿਲਾਂ ਦੇਖੋ ਫਰੰਟ ਪਿੱਛੋਂ ਇਹ ਲੁੱਕ ਕਿਵੇਂ ਲੱਗਦੀ ਹੈ ਬਣਾ ਰਹੇ ਹਾਂ ਇੱਕ ਹੋਰ ਜੁੜਾ ਵਾਲਾਂ ਨੂੰ ਆਪਾਂ ਇਸ ਤਰੀਕੇ ਨਾਲ ਕੰਮ ਕੀਤਾ ਅਤੇ ਆ ਦੇਖੋ ਇਸ ਤਰੀਕੇ ਨਾਲ ਕੰਮ ਕਰਕੇ ਅਤੇ ਹੁਣ ਇਹ ਜੁੜਾ ਅੱਗੋਂ ਕੁਛ ਲੁੱਕ ਐਵੇਂ ਦੀ ਦੇਗਾ ਔਰ ਗਰਮੀ ਤੋਂ ਆਪਾਂ ਨੂੰ ਇਹ ਸਾਰੇ ਜੁੜੇ ਹੀ ਜ਼ਰੂਰ ਬਚਾਉਣਗੇ ਅਤੇ ਦੋਸਤੋ ਗਰਮੀਆਂ ਦੇ ਇਸ ਸੀਜ਼ਨ ਵਿੱਚ ਮੈਨੂੰ ਉਮੀਦ ਹੈ ਕਿ ਤੁਸੀਂ ਐਵੇਂ ਦੇ ਜੁੜੇ ਬਣਾਓਗੇ ਅਤੇ ਆਪਣੇ ਆਪ ਨੂੰ ਵਾਲਾਂ ਦੀ ਗਰਮੀ ਤੋਂ ਬਚਾਓਗੇ ਮਿਲਦੇ ਹਾਂ ਆਪਾਂ ਅਗਲੇ ਐਪੀਸੋਡ 'ਚ ਕਿਸੇ ਨਵੀਂ ਚੀਜ਼ ਦੇ ਨਾਲ ਤਕਲੀਫ ਬਾਏ ਬਾਏ